ਹਸਨ ਆ ਜਾ, ਮੌਸਮ ਖਰਾਬ ਹੋ ਗਿਆ, ਬਾਰਿਸ਼ ਨਾ ਆਈ। ਸਾਬਣ ਦੀ ਬਾਰੀ ਮੈਨੂੰ ਉਹ ਹੋ ਗਈ ਤੇ ਪਤਾ। ਹੋਰ ਕੀ ਲੈ ਕੇ ਆਇਆ? ਇੱਦਾਂ ਨਹੀਂ ਸਹੀ ਹੋਣੀ। ਬਹੁਤ ਜ਼ਿਆਦਾ ਮਹਿੰਗੀਆਂ ਹੋ ਗਈਆਂ,
ਹਾਂਜੀ ਜੀ ਪਿਆਰੇ ਮੇਰੇ ਯੂਟਿਊਬ ਫੈਮਿਲੀ, ਕਿਵੇਂ ਠੀਕ ਹੋ? ਵਧੀਆ ਹੋ? ਹਾਂਜੀ, ਸਾਰਾ ਸਮਾਨ ਸਬਜ਼ੀ ਵਗੈਰਾ ਅੱਜ ਬੱਚਿਆਂ ਨੇ ਤਿਆਰ ਕਰਕੇ ਦੇ ਤੀ। ਮੈਂ ਥੋੜੀ ਦੇਰ ਰਾਤ ਲੇਟ ਗਈ ਸੀ ਕਿਉਂਕਿ ਬਾਜ਼ਾਰ ਚੋਂ ਆ ਕੇ ਨਾ ਮੇਰੀ ਬਸ ਬਸ ਹੋ ਜਾਂਦੀ, ਤੇ ਹੁਣ ਮੈਂ ਉੱਠੀ ਹਾਂ ਤੇ ਗੈਸ ਤੇ ਆਉਣੀ ਸੀ ਬਹੁਤ ਲੇਟ। ਮੈਂ ਕਿਹਾ ਚਲੋ ਜੀ ਅੱਜ ਆਪਣੇ ਪੁਰਾਣੇ ਠਿਕਾਣੇ ਤੇ ਜਾਂਦੇ ਹਾਂ। ਕਿਚਨ ਬਾਰਿਸ਼ਾਂ ਦੀ ਵਜ੍ਹਾ ਤੋਂ ਨਾ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਹੈ, ਤੇ ਆਲੂ ਫਲੀਆਂ ਦੀ ਸਬਜ਼ੀ ਤਿਆਰ ਕਰ ਦਿੱਤੀ ਸੀ। ਦੋ ਕੁ ਆਲੂ ਰਹਿੰਦੇ ਸੀ, ਮੈਂ ਕਿਹਾ ਚਲੋ ਜੀ ਮੈਂ ਵੀ ਹਿੱਸਾ ਪਾ ਲਵਾਂ ਸਬਜ਼ੀ, ਤੁਸੀਂ ਦੂਸਰੇ ਉਤਲੇ ਪੁਤਲੇ ਕੰਮ ਕਰ ਲਵੋ। ਤੇ ਮੈਂ ਉੱਪਰ ਜਾ ਕੇ, ਇੱਕ ਤੇ ਹੁਣ ਮੇਰੇ ਨਾਲ ਬਿਜ਼ੀ ਹੋ ਗਈ ਨਾ ਵੀਡੀਓ ਬਣਾਉਣ ਵਾਸਤੇ, ਦੂਸਰੀਆਂ ਨੀਚੇ ਜਿਹੜਾ ਕੰਮ ਕੁੰਮ ਰਹਿੰਦਾ ਨਾ ਕਰਨ ਵਾਲਾ, ਦੋਨੇ ਜਣੀਆਂ ਕਰ ਲੈਣੀ ਆ। ਵੀਡੀਓ ਦੇ ਨਾਲ ਜੁੜੇ ਰਹੋ ਜੀ, ਵੀਡੀਓ ਦਾ ਕੋਈ ਹਿੱਸਾ ਵੀ ਸਕਿਪ ਨਾ ਕਰਿਓ। ਬਹੁਤ ਮਜ਼ੇ ਦੀ ਵੀਡੀਓ ਬਣਾਉਂਦੇ ਹਾਂ ਤੁਹਾਡੇ ਵਾਸਤੇ। ਬਹਰਹਾਲ ਇਹ ਹੀ ਗਿਲਾ ਰਹੇਗਾ ਜੀ, ਤੁਸੀਂ ਵੀਡੀਓ ਨੂੰ ਅੱਗੇ ਤੋਂ ਅੱਗੋ ਸ਼ੇਅਰ ਨਹੀਂ ਕਰ ਦਿਓ, ਜਿੰਨਾ ਹੋ ਸਕੇ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ, ਲਾਈਕ ਸਬਸਕ੍ਰਾਈਬ ਕਮੈਂਟ ਵੀ ਕਰ ਦਿਆ ਕਰੋ। ਆਲੂ ਸਾਡੇ ਹੁਣ ਹੋ ਗਏ, ਕੱਟ ਹੋ ਗਏ। ਇੱਧਰ ਹੁਣ ਹਰੀ ਮਿਰਚ ਤੇ ਟਮਾਟਰ ਤੇ ਲਸਣ ਮੈਂ ਮਸ਼ੀਨ ਚ ਅੱਜ ਕੱਦੂਕਸ਼ ਕਰ ਲਾਂਗੀ, ਕਿਉਂਕਿ ਕੁੰਡਾ ਲਿਆਉਣ ਦਾ ਉਦੋਂ ਯਾਦ ਨਹੀਂ ਰਿਹਾ। ਸਮਾਨ ਨਾ ਕਾਫੀ ਜ਼ਿਆਦਾ ਫਿਰ ਉੱਤੇ ਲਿਆਉਣਾ ਪੈਂਦਾ, ਮਸਲਾ ਬਣਦਾ, ਬੱਚੇ ਫਿਰ ਚੀ ਚੀ ਕੀ ਪੀ ਕਰਦੇ ਮੇਰੇ ਨਾਲ ਸਮਾਨ ਲਿਆਉਣ ਲੱਗੇ। ਛੋਟੇ ਆਲੇ ਨਾ ਬੂਬਕਰ ਤੇ ਪੜ੍ਹਨ ਗਏ ਹੋਏ ਆ, ਮਿਨਾਹਿਲ ਸੀ ਦੋਨੋਂ ਵੱਡੀਆਂ ਸੀ। ਇੱਕ ਫਿਰ ਵੀਡੀਓ ਬਣਾਉਣ ਚ ਮੇਰੇ ਨਾਲ ਕਰਾਉਂਦੇ, ਤੈਨੂੰ ਬੂਟੀ ਦੇ ਫੁੱਲ ਛੁੱਲ ਵੀ ਦਿਖਾਉਂਦੇ ਲਾਜ਼ਮੀ। ਹੁਣ ਤੇ ਸਾਰੇ ਦਿਨ ਦੀ ਵਜ੍ਹਾ ਤੋਂ ਨਾ ਹੋ ਗਏ ਆ ਖਰਾਬ, ਬੂਟੀ ਮਾਸ਼ਾਲਾ ਸੋਹਣੀ ਸਾਰੇ ਗਮਲਿਆਂ ਦੇ ਵਿੱਚ ਹੋ ਗਈ ਹੈ, ਗਮਲੇ ਗੁਮਲੇ ਨਾ ਬਾਰਿਸ਼ਾਂ ਦੀ ਵਜ੍ਹਾ ਤੋਂ ਗਮਲਿਆਂ ਦਾ ਵੀ ਕਾਫੀ ਸਤਿਆ ਨਾਸ ਵੱਜਾ ਪਿਆ। ਉੱਪਰਲੇ ਚੁੱਲੇ ਤੇ ਸਾਰਾ ਹੀ ਨਾ ਬਿਲਕੁਲ ਟੁੱਟ ਗਏ, ਮਿੱਟੀ ਲਾਉਣ ਵਾਲੀ ਹੋ ਗਈ ਹੁਣ ਉਹਨਾਂ ਨੂੰ। ਮਾਸ਼ਾਅੱਲਾ ਮੌਸਮ ਵੀ ਚੇਂਜ ਹੋ ਗਿਆ ਹੈ, ਹੁਣ ਉੱਪਰ ਛੱਤ ਤੇ ਸਰਦੀਆਂ ਨੂੰ ਜ਼ਿਆਦਾ ਚੁੱਲੇ ਦੀ ਅੱਗ ਦਾ ਨਾ ਮਜ਼ਾ ਆਉਂਦਾ ਇਸ ਤੋਂ, ਸਰਦੀਆਂ ਨੂੰ ਉੱਤੇ ਆਉਣ ਵਾਸਤੇ ਇੰਤਜ਼ਾਮ ਹੁਣ ਕਰਾਂਗੇ ਚੁੱਲੇ ਛੁੱਲੇ ਦਾ। ਹਾਂ
ਘਿਓ ਦੇ ਪੈਕਟਾਂ ਦਾ ਇੱਕ ਤਾਂ ਫਾਇਦਾ ਹੈ ਨਾ, ਸਰਦੀਆਂ ਨੂੰ ਬੜਾ ਫਾਇਦਾ ਦਿੰਦੇ, ਕਿਉਂਕਿ ਇਹਨਾਂ ਦੀ ਖਾਲਾਂ ਨੇ ਇਕੱਠੇ ਕਰਨੇ ਦੀ ਇਹਨਾਂ ਨੇ ਆਦਤ ਪਾ ਤੀ, ਛਾਬੀਆਂ ਬਣਾਉਣ ਲੱਗ ਗਈ। ਤੈਨੂੰ ਪਿਛਲੇ ਦਿਨ ਸ਼ਾਇਦ ਮੈਂ ਇੱਕ ਵੀਡੀਓ ਦੇ ਵਿੱਚ ਛਾਬੀ ਦਿਖਾਈ ਸੀ। ਮੈਂ ਮਿਰਚ ਤੇ ਲਸਣ ਪਾ ਲਿਆ ਜੀ, ਹੁਣ ਵਿੱਚ ਪਾ ਲਾਂਗਾ ਹਸਵੇ ਮੂਲ ਆਪਣਾ ਨਮਕ, ਆ ਜੇ ਸਾਡੀ ਹਲਦੀ, ਇੱਧਰ ਆ ਗਈ ਜੀ ਸੁਰਖ ਮਿਰਚ, ਸੁਰਖ ਮਿਰਚ ਥੋੜੀ ਪਾਵਾਂ, ਅਬੂ ਬਕਰ ਬਹੁਤ ਜ਼ਿਆਦਾ ਰੋਣ ਲੱਗ ਜਾਂਦਾ, ਤੇਜ ਮਿਰਚਾਂ ਦੇ ਸਾਲਣ ਨਾਲ ਰਾਤ ਵੀ ਨਹੀਂ ਇਹਨੇ ਸਾਲਾ, ਤੇਜ ਮਿਰਚ ਵਾਲਾ ਸਾਲਣ, ਓਹੋ ਦਿਮਾਗ ਘੁੰਮ ਗਿਆ ਜੀ, ਡੱਬੋਂ ਕੋ ਬਟਨ ਯੇ ਪੜੇ ਹੈਂ, ਔਰ ਮੈਂ ਦੇ ਰਿਹਾ ਹਾਂ ਦੂਸਰਾ ਵਾਲਾ ਡੱਕਣ। ਸਬਜ਼ੀ ਹਾਂਜੀ ਜੀ, ਆਲੂ ਫਲੀਆਂ ਦੀ ਸਬਜ਼ੀ ਤਿਆਰ ਹੋ ਚੱਲੀ ਹੈ, ਥੋੜੀ ਦੇਰ ਇਹਦੇ ਹੀ ਪਾਣੀ ਚ ਰਿੱਝਣ ਲੈਂਦੇ ਹਾਂ, ਬਾਕੀ ਸਮਾਨ ਰੱਖਦੇ ਹਾਂ ਸਾਈਡ ਤੇ। ਆ ਹੋ ਗਿਆ ਜੀ ਸਾਡਾ ਧਨੀਆ ਤੇ ਘਿਓ, ਕਾਫੀ ਦੇਰ ਬਾਅਦ ਚੁੱਲ੍ਹੇ ਦਾ ਚੁੱਲ੍ਹੇ ਦੇ ਕੰਮ ਕਰ ਰਹੇ ਹਾਂ, ਬਹੁਤ ਜ਼ਿਆਦਾ ਗਰਮੀ ਲੱਗ ਰਹੀ ਕਿਉਂਕਿ ਅਕਸਰ ਥੱਲੇ ਸਿਲੰਡਰ ਤੇ ਕਰ ਲਈਦਾ ਸੀ, ਅੱਛਾ ਬਹੁਤ ਸੋਹਣੀ ਹਵਾ ਵੀ ਚੱਲਦੀ ਪਈ ਆ, ਫਿਰ ਵੀ ਨਾ ਜਿੰਨਾ ਕੁ ਸ਼ੋਰਬਾ ਬਣਾਉਣਾ ਉਨਾ ਕੁ ਪਾਣੀ ਪਾ ਦਿੰਦੇ। ਇੱਕ ਮਿੰਟ ਚ ਆਖ ਲਾ ਦੇ ਦੱਸੋ ਕਿ ਕਿਹੜੇ ਕਿਹੜੇ ਬੱਚੇ ਨਾ ਸ਼ੋਰਬੇ ਵਾਲਾ ਸਾਲਣ ਖਾਣਾ ਪਸੰਦ ਕਰਦੇ, ਮੇਰੇ ਬੱਚੇ ਤਾਂ ਜ਼ਿਆਦਾ ਸ਼ੋਰਬੇ ਵਾਲਾ ਹੀ ਖਾਣਾ ਪਸੰਦ ਕਰਦੇ, ਤੇ ਮੈਂ ਖੁਦ ਵੀ ਚਲੋ ਜੀ ਸਾਲਣ ਹੋ ਗਿਆ ਤਿਆਰ, ਹੁਣ ਜਿਵੇਂ ਹੀ ਇਹਦਾ ਪਾਣੀ ਪੱਕ ਜਾਂਦਾ ਤੇ ਨਾਲ ਬਣਾਵਾਂਗੇ ਰੋਟੀ, ਬਾਕੀ ਜੀ ਉੱਤੇ ਵਾਲੇ ਬਰਤਨ ਹੁਣ ਲਾ ਲਈਏ ਆਪਾਂ, ਕਿਉਂਕਿ ਬਹੁਤ ਜ਼ਿਆਦਾ ਹੀ ਖਰਾਬ ਹੋ ਗਏ ਆ, ਬਾਰਿਸ਼ਾਂ ਚ ਚੜ ਗਈ ਆ, ਅਜੀਬ ਜੇ ਗੰਦੇ ਜੇ ਲੱਗਣ ਡੇ ਆ। ਮੈਂ ਕਿਹਾ ਚਲੋ ਬਰਤਨ ਵਾਲੀ ਟੋਕਰੀ ਲਿਆ ਕੇ ਉਹਦੇ ਵਿੱਚ ਰੱਖਦੇ ਆ, ਫਿਰ ਧੋ ਕੇ
ਇਹਨਾਂ ਨੂੰ ਉੱਤੇ ਮਿੱਟੀ ਛਿੱਟੀ ਲਾ ਕੇ ਆਪਣਾ ਦੁਬਾਰਾ ਕਿਚਨ ਜਿਵੇਂ ਪਹਿਲੇ ਸੀ ਉਵੇਂ ਤਿਆਰ ਕਰਦੇ ਹਾਂ। ਆ ਦੇਖੋ ਸਾਰਾ ਟੁੱਟ ਭੱਜ ਗਿਆ ਕਿਚਨ ਸਾਰਾ ਹੀ। ਕੋਈ ਹਾਲ ਆ ਬਰਤਨਾਂ ਦਾ? ਇਹ ਬਰਤਨਾਂ ਦਾ ਤੇ ਲਾਵਾਰਸ ਬੱਚੇ ਵਾਲਾ ਸੁਭਾਵ ਹੋ ਗਿਆ, ਜਿਵੇਂ ਲਾਵਾਰਸ ਬੱਚਾ ਹੁੰਦਾ ਨਾ, ਉਹਨੂੰ ਸਾਂਭਣ ਵਾਲਾ ਕੋਈ ਨਹੀਂ ਹੁੰਦਾ, ਇਵੇਂ ਮੇਰੇ ਛੱਤ ਵਾਲੇ ਬਰਤਨਾਂ ਦਾ ਸੁਭਾਵ ਹੋ ਗਿਆ। ਟੋਕਰੀ ਲੈ ਕੇ ਆ ਮਨਾਹੇਲ, ਟੋਕਰੀ ਦੇਖ ਜਾ ਕਿ ਸੋ ਗਈ ਹੈ ਨਾਲ। ਆ ਟੋਕਰੀ ਬਰਤਨ ਵਾਲੀ ਫੜਾ ਕੇ ਜਾਈ, ਥੋੜੀ ਦੇਰ ਲਈ ਰੱਖ ਦਾਂਗੇ। ਹਾਂਜੀ ਮਾਸ਼ਾਅੱਲਾ ਜੀ ਬਣ ਗਈ, ਦੇਖੋ ਸ਼ੋਰਬਾ ਸਾਰਾ ਰਿੱਝਣ ਡਿਆ ਹੈ। ਤੇ ਵਿੱਚ ਪਾ ਦਿੱਤਾ ਧਨੀਆ, ਬਿਲਕੁਲ ਹੀ ਦੇਸੀ ਮਸਾਲੇ। ਹੱਥ ਚੜ ਗਿਆ ਮੇਰਾ ਕਰਾਂ। ਹੁਣ ਇੱਥੇ ਬਣਾ ਲਾਂਗੇ ਸੀ ਰੋਟੀ। ਬਿਸਮਿਲ੍ਲਾ ਹਾਂਜੀ ਦੱਸੋ ਜੀ, ਸਾਡਾ ਛੋਟਾ ਜਿਹਾ ਨਿੱਕਾ ਜਿਹਾ ਪਿਆਰਾ ਜਿਹਾ ਬਲੋਗ ਕਿੱਦਾਂ ਦਾ ਲੱਗਾ? ਬੱਚੇ ਸਾਰੇ ਪੜਨਗੇ, ਇਸ ਵਾਸਤੇ ਅੱਜ ਤੁਹਾਨੂੰ ਕੋਈ ਵੀ ਨਹੀਂ ਨਜ਼ਰ ਆ ਰਿਹਾ। ਅਬੂ ਬਕਰ ਆ ਲਿਆ, ਤਕਰੀਬਨ 6:30 ਵਜੇ ਆਉਂਦੇ ਆ ਹੁਣ, ਤਕਰੀਬਨ ਜੀ 6 ਵਜੇ ਦਾ ਟਾਈਮ ਹੋ ਗਿਆ। ਆਪਣੇ ਇਸ ਬਲੋਗ ਦਾ ਇੱਥੇ ਐਂਡ ਕਰਾਂਗੇ ਤੇ ਇਜਾਜ਼ਤ ਚਾਹਾਂਗੇ ਤੁਹਾਡੇ ਕੋਲੋਂ। ਤੇ ਆਪਣੀਆਂ ਦੁਆਵਾਂ ਚ ਯਾਦ ਰੱਖਿਓ ਜੀ, ਬਹੁਤ ਸਾਰੀਆਂ ਢੇਰ ਸਾਰੀਆਂ ਦੁਆਵਾਂ ਇਸ ਭੈਣ ਦੀਆਂ ਤੁਹਾਡੇ ਨਾਲ ਨੇ। ਜਿੰਨਾ ਹੋ ਸਕੇ ਵੀਡੀਓ ਨੂੰ ਲਾਈਕ ਸਬਸਕ੍ਰਾਈਬ ਤੇ ਕਮੈਂਟ ਲਾਜ਼ਮੀ ਕਰ ਦਿਆ ਕਰੋ। ਤੁਹਾਡੇ ਆਸਰੇ ਤੇ ਅਸੀਂ ਵੀਡੀਓ ਬਣਾਉਂਦੇ ਹਾਂ ਜੀ। ਅੱਲਾ ਦਾ ਪਾਕ ਜੀ ਸਭ ਨੂੰ ਕਾਮਯਾਬ ਕਰੇ, ਸਭ ਨੂੰ ਤਰੱਕੀ ਦੇਵੇ। ਜਿਹੜੇ ਭੈਣ ਭਾਈ ਮੇਰੇ ਨਾਲ ਇਸ ਟਾਈਮ ਮੌਜੂਦ ਨੇ, ਅੱਲਾ ਪਾਕ ਉਹਨਾਂ ਦੇ ਕਾਰੋਬਾਰ ਚ ਵੀ ਤਰੱਕੀ ਦੇਵੇ ਤੇ ਅੱਲਾ ਪਾਕ ਉਹਨਾਂ ਨੂੰ ਕਾਮਯਾਬ ਕਰੇ। ਬਾਕੀ ਅੱਲਾ ਪਾਕ ਮੇਰੇ ਉਹਨਾਂ ਸਾਰੇ ਭੈਣ ਭਰਾਵਾਂ ਨੂੰ ਹਦਾਇਤ ਦੇਵੇ, ਜਿਹੜੇ ਹਲੇ ਤੀਕਰ ਮੇਰਾ ਪਿੱਛਾ ਨਹੀਂ ਛੱਡਣ ਡੇ। ਉਹ ਖੁਦਾਰਾ ਮਾਫ ਕਰ ਦਿਓ, ਬਹੁਤ ਦਫਾ ਕਹਿ ਚੁੱਕੀ ਆ, ਮੈਨੂੰ ਸਕੂਨ ਨਾਲ ਕੰਮ ਕਰਨ ਦਿਓ, ਬਲਕਿ ਸਭ ਨੂੰ ਕੰਮ ਕਰਨ ਦਿਓ ਜਿਹੜੇ ਮੇਰੇ ਨਾਲ ਅਟੈਚ ਹੈ, ਉਹਨਾਂ ਨੂੰ ਜ਼ਿੰਦਗੀ ਚ ਜ਼ਿੰਦਾ ਰਹਿਣ ਦਿਓ, ਜਿਹੜੇ ਅਸੀਂ ਲੋਕ ਆ ਸਾਨੂੰ ਵੀ ਜ਼ਿੰਦਾ ਰਹਿਣ ਦਿਓ। ਆਖਰ ਤੇ ਅੱਲਾ ਹਾਫਿਜ਼।